सतलुज दरिया का पानी इन्हां लोकां दा सब कुछ रोड़ के लै गया। इस करके ये लोग पिछले एक महीने तो रड़े मैदान दे विच बैठे ने। पिंड कालूवाला दे रहन वाले इन्हां बशिंदियां दे खेत फसलां मकान दुकान सब कुछ रुड़ गया है। जो कुछ बचा है ता इन्हां दी सिर्फ जान ही बची है। हालात ये हो गए ना भी पानी आने करके ज्यादा पानी वध गया। पिछो कहिंदे भी भाखड़ा डैम दे फ्लड गेट चुके ने, उहदे कारण साडे पिंड दे विच पानी कोठियां दे विच अंदर कोठियां दे 5-5 फुट हो गया जी। कोठे डिगने शुरू हो गए, असीं जिहड़े छत्तां ते बैठे सी उह कोठे डिगने शुरू हो गए। इस करके फिर सानूं मजबूर हो के बच्चे कढ़ने पए। बच्चे तां असीं कढ़ते, साडे डंगर नहीं किसे तरहां दे निकल रहे सी। असीं बड़ा सरकार अग्गे भी प्रशासन अग्गे आख्या भी साडे डंगर बाहर करो, असीं इत्थे नहीं तां डुब जावांगे, डंगर भी जाणगे। पर उहनां साडी कोई इस तरहां दी सहूलत नहीं कीती। इत्थे जी हैगे असीं 35 कु कार आ गए इत्थे जी, जिहड़े असीं बैठे पिंड कालू वाले ते, जिन्हां दे मकान डिग पए ने, फसलां रुड़ गईआं। ਹਾਂਜੀ, ਰੇਤਾ ਪੈ ਗਈ ਪੈਲੀਆਂ 'ਚ ਅਤੇ ਅਸੀਂ ਹੁਣ ਉੱਥੋਂ ਆ ਗਏ ਹਾਂ। ਇੱਥੇ ਸਾਨੂੰ ਤਕਰੀਬਨ 20-25 ਦਿਨ ਹੋ ਚੱਲੇ ਜੀ। ਪਿੰਡ ਦਾ ਨੁਕਸਾਨ ਸਾਰਾ ਹੀ ਹੋ ਗਿਆ ਜੀ। ਜਦੋਂ ਫਸਲ ਨਹੀਂ ਕੋਈ ਬਚੀ, ਉਹ ਸਾਰੀ ਤਬਾਹ ਹੋ ਗਈ। ਰਹਿੰਦੀ ਗੱਲ ਦੂਸਰੀ ਹੁੰਦੀ ਘਰ ਦੀ, ਘਰ ਵੀ ਨਹੀਂ ਬਚੇ ਜੀ, ਮਕਾਨ ਡਿੱਗ ਪਏ ਨੇ। ਸਾਡੀ ਅੱਖੀ ਬਹਿੰਦੇ ਮਕਾਨ ਡਿੱਗਦੇ ਰਹੇ, ਫਿਰ ਸਾਨੂੰ ਇੱਥੋਂ ਨਿਕਲਣ ਤੋਂ ਮਜਬੂਰ ਹੋਣਾ ਪਿਆ। ਸਰਕਾਰ ਕੋਲੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਕਿਤੇ ਵੀ ਜ਼ਮੀਨ ਸਰਕਾਰੀ ਹੈ ਜਾਂ ਕਿਸੇ ਤਰ੍ਹਾਂ ਦੀ ਹੈ, ਉਹ ਤਾਂ ਸਾਨੂੰ ਕੋਈ ਪਲਾਟ ਕਾਟ ਕੇ ਦੇਣ, ਸਾਡੇ ਪਿੰਡ ਨੂੰ ਕਾੜੂ ਵਾਲੇ ਨੂੰ ਉੱਥੇ ਸ਼ਿਫਟ ਕਰਨ। ਬੜਾ ਸਿਕਾਣ ਹੋ ਗਿਆ, ਸਾਡੇ ਕਮਰੇ ਡਿੱਗ ਪਏ, ਸਾਡੀ ਤੂੜੀ ਅਤੇ ਇੰਜਣ ਸਾਰੇ ਟੋਕੇ ਗਿਆ, ਸਾਰੇ ਗਿਆ। ਸਾਨੂੰ ਮੁਸ਼ਕਲ ਹੈਗਾ, ਸਾਨੂੰ ਜਗ੍ਹਾ ਹੀ ਨਹੀਂ ਬਹਿਣ ਨੂੰ। ਸਾਨੂੰ ਮਿਲ ਜਾਵੇ ਕੋਈ 10-10 ਮਰਲੇ, ਇਹ ਰਹਿ ਸਕਣੇ, ਸਾਨੂੰ ਕੁਛ ਨਹੀਂ ਬਚਿਆ। ਸਾਡੀ ਜ਼ਮੀਨ ਨਹੀਂ ਗਈ, ਪਸ਼ੂ ਲੋੜ ਗਏ ਅਤੇ ਬੜੇ ਲੋੜ ਗਏ ਨੇ ਅਤੇ ਮੁਸ਼ਕਲ ਕੱਢੇ ਗਏ ਨੇ, ਬੜੇ ਬਹੁਤ ਹੈਗਾ। ਕੁਛ ਨਹੀਂ ਪਹੁੰਚਿਆ ਸਾਨੂੰ, ਕੋਈ ਖਾਣਾ ਜਾਂ ਮੱਝਾਂ ਚਾਰਾ ਅਤੇ ਤੂੜੀ ਮਿਲਣੀ ਚਾਹੀਦੀ ਹੈ। तकरीबन 300 परिवारा दे नाल पिंड दुलची दे विच सहारा लिया होया है। गुआंढी पिंड ने ही इन्हां दे खाण पीण अते रहण दा प्रबंध कीता होया है, जिसदा ओह एहसान मानदे ने। ते इन्हां दा लोकां दा उधर पिंडां दे विच बहुत नुकसान होया है। इन्हां वा उत्थे ना दा कोई फसल हैगी है, ना इन्हां दे मकान बचे ने। एक भैण नाल कल गल होई सी ते ओह रोई जा रहे सी। उहनां नूं असीं पुछिआ ते ओह आंदे जदों साडे इत्थे पानी आया सी ना, उत्थे असीं आपदे घर ਉਹਦੇ ਅੱਖੀ ਡਿੱਗਦੇ ਵੇਖੇ। ਅਸੀਂ 10-10, 50-50 ਰੁਪਈਏ ਜੋੜ ਕੇ ਉਹ ਮਕਾਨ ਬਣਾਏ ਸੀ ਅਤੇ ਅਸੀਂ ਉਹਦੇ ਅੱਖੀ ਡਿੱਗਦੇ ਵੇਖੇ। ਤਾਂ ਉਸ ਵਕਤ ਜਦੋਂ ਵੀ ਪਾਣੀ ਆਇਆ ਸੀ ਉਦੋਂ ਰਾਤ ਦਾ ਟਾਈਮ ਸੀ, ਅਤੇ ਤਕਰੀਬਨ ਆਉਂਦੇ ਜਦੋਂ ਅਸੀਂ ਪਾਣੀ ਆਇਆ ਤਾਂ ਅਸੀਂ ਇੱਕ ਦੋ ਬੱਚੇ ਸਾਡੇ ਅਸੀਂ ਪਸ਼ੂਆਂ ਦੇ ਉੱਪਰ ਪਸ਼ੂਆਂ ਦੀ ਕਾਠੀਆਂ ਦੇ ਵਾ ਕੇ ਰਾਤ ਉਹਨਾਂ ਦੀ ਲੰਘਾਈ। ਅਤੇ ਉਹ ਭੈਣ ਨੂੰ ਬਹੁਤ ਹੌਂਸਲਾ ਵੈਸੇ ਤਾਂ ਦਿੱਤਾ, ਅਸੀਂ ਦੇਖ ਕੇ ਤਾਂ ਰੋਣਾ ਆਉਂਦਾ ਸੀ, ਪਰ ਹੌਂਸਲਾ ਸੀ ਉਹਨੂੰ ਦਿੱਤਾ, ਚੱਲ ਕੋਈ ਗੱਲ ਨਹੀਂ ਭੈਣ, ਤੁਸੀਂ ਇੱਥੇ ਆ ਗਏ ਹੋ, ਦੁਲਚੀ ਕੇ ਪਿੰਡ ਤੁਹਾਡੀ ਹਰ ਪੱਖੋਂ ਹਰੇਕ ਤਰ੍ਹਾਂ ਦੀ ਮਦਦ ਕਰੇਗਾ। ਅਤੇ ਬਾਕੀ ਸਰਕਾਰ ਨੂੰ ਇਹਨਾਂ ਨੂੰ ਚਾਹੀਦਾ ਵੀ ਇੱਥੇ ਇਹਨਾਂ ਨੂੰ ਕੋਈ ਓਪਨ ਸ਼ੈੱਡ ਇਹਨਾਂ ਦੇ ਮਕਾਨਾਂ ਦਾ, ਉੱਥੇ ਜਾ ਕੇ ਪਿੰਡ ਦੇ ਵਿੱਚ ਜਾ ਕੇ ਇਹਨਾਂ ਦਾ ਇਕੱਲੇ ਇਕੱਲੇ ਦਾ ਘਰ ਦੇਖ ਕੇ ਇਹਨਾਂ ਨੂੰ ਘਰ ਮਕਾਨ ਬਣਾ ਕੇ ਦਿੱਤੇ ਜਾਣ। ਅਤੇ ਇੱਥੇ ਜਿਹੜੇ ਓਪਨ ਸ਼ੈੱਡ ਹੈ, ਕਿਉਂਕਿ ਬਾਰਿਸ਼ਾਂ ਵੀ ਹੋ ਸਕਦੀਆਂ ਨੇ, ਨਿੱਕੇ ਨਿੱਕੇ ਬੱਚੇ ਨੇ। ਮੁਸ਼ਕਿਲ ਦੀ ਘੜੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਨੇ ਇਹਨਾਂ ਲੋਕਾਂ ਦੀ ਸਾਰ ਨਹੀਂ ਲਈ, ਉੱਥੇ ਹੀ ਪਿੰਡ ਦੁਲਚੀ ਦੇ ਲੋਕਾਂ ਨੇ ਹੜ੍ਹ ਦੇ ਮਾਰੇ ਲੋਕਾਂ ਦੀ ਪੂਰੀ ਮਦਦ ਕੀਤੀ, ਜਿਸ ਤੋਂ ਸਾਫ਼ ਹੋ ਜਾਂਦਾ ਹੈ ਕਿ ਇਨਸਾਨ ਹੀ ਇਨਸਾਨ ਦਾ ਸਹਾਰਾ ਹੈ।